ਮੇਰਾ ਫਿਰ ਲੋਣਾ ਵੀ ਤਾਂ ਪੈਂਦਾ ਤੇਰੇ ਹਿਸਾਬ ਨਾਲ ਤਾਂ ਕਰੇ ਲੋਕ ਲਹਾਕੇ आज हमारे कॉलेज में स्टार नाइट है, मतलब आज की नाइट कोई नॉर्मल नाइट नहीं होगी क्योंकि आज की नाइट में स्टार्स आ रहे हैं हमारे हॉस्टल में, तो हॉस्टल में सॉरी बोल रहा हूँ, कॉलेज आ रहे हैं। तो पहले मैं आपको कॉलेज दिखा देता हूँ। यहाँ से ये आ गया हमारा कॉलेज और ये यहाँ पे स्टेज बन रहा है और ये आ गया हमारा बास्केटबॉल ग्राउंड, बाकी की पीछे भी है कुछ ग्राउंड। तो अभी मैं अपने टेरिस पे आया हूँ, हॉस्टल के टेरिस में आया हूँ, तो पहले मैं आपको पीछे वाली साइड का व्यू भी दिखा देता हूँ। ये देखो गाइस, पूरे खेत ही खेत है गाइस। तो ये देखो अर्पित भाई आ गए हमारे, तो इनको मैंने बोला था कहाँ पे लाए, तीन ही चाहिए थे मुझे, डब्बा ले लो पूरा, तो डब्बा ले लिया। तो मैंने कभी कपड़े धुलवाए थे, अभी कपड़े धुलवाए थे मैंने, तो उसके लिए पिन चाहिए थे, वो मंगवा लिए। तो चलते हैं अभी नीचे, फिर तैयार वगैरह होके आपको फिर आज की नाइट अभी पहले दिखाएंगे, हमारा हॉस्टल का खाना भी आपको दिखाएंगे। चलते हैं अब, लेट्स गो। ये बंदे आ रहे हैं हमारे, कंबल लेके सोते हैं, ठंड लगती है। ये हमारा रूम के बाहर का, अब हम जा रहे हैं मेस में खाना खाने, चलो मेस चलते हैं। ये हमारा हॉस्टल यहाँ से कुछ ऐसे दिखता है। तो गाइज ये हो रही है तैयारी, गाइज ये रही हमारी मेस। गाइज अभी हम निकल चुके हैं जिम के लिए, जिम भी दिखाऊंगा आपको, अपने पहले पानी भर लेते हैं, फिर कैरेटीन लेंगे, फिर जाएंगे अभी हम जिम। मस्त हो गाइस, तो गाइस इतनी सी मतलब अभी मैं तैयार हो चुका हूँ, फेस केयर का करना है, फेस केयर करते फिर आपसे मिलते हैं। तो गाइस इस टाइप की कुछ हुई है, बहुत आवाज आ रही है। तो चलते हैं, अब आपको दिखाते हैं आज की हमारी स्टार नाइट गाइस, लेट्स गो। Yeah.
इसी शाम के लिए कि जहां देखो इश्क के बीमार बैठे हैं, जहां देखो इश्क के बीमार बैठे हैं, हजारों मर गए लाखों तैयार बैठे हैं। जहां देखो इश्क के बीमार बैठे हैं, हजारों मर गए लाखों तैयार बैठे हैं, और करके अपनी तालीम बर्बाद लड़कियों के पीछे, करके अपनी तालीम बर्बाद लड़कियों के पीछे, करके अपनी जिंदगी बर्बाद लड़कियों के पीछे, कहते हैं मौलवी साहब दुआ करो बेरोजगार बैठे। और एक खूबसूरत हवेली पसंद आ गई, एक खूबसूरत हवेली पसंद आ गई, एक दिलकश पहेली पसंद आ गई, एक खूबसूरत हवेली पसंद आ गई, एक दिलकश हवेली पसंद आ गई, और उसके बारे में तो अब सोचता भी नहीं, उसके बारे में तो अब सोचता भी नहीं जब से उसकी सहेली पसंद आ गई। तुझको जो पाया
किसी अलग स्टेट में जाके रहना, किसी अलग लोगों के साथ. चलो अपना हम लोग साथ में, तुम्हारी फैमिली है. एंजॉय योरसेल्फ हियर एंड लेट्स वेलकम आवर मणिपुरी स्टूडेंट्स. बाय आवर मणिपुरी स्टूडेंट्स.
हम लोग मेरे ख्याल में तीसरा वीक है जब मैं आप सबसे मिल रहा हूँ, वो एनर्जी कम लग रही है थोड़ी सी, तो एक बार एनर्जी होनी चाहिए, एक बार जोरदार होनी चाहिए।
अरे चलो ये गाना गेस करना आप तू एवे लेके ना फरारी गेड़े मार वे जट्टी गट्टी वे डर दीना प्यार वे गल गल सुन तू मुंडिया गाना प्ले करने लगे हैं ठीक है तो गाने के हुडिंग का पता लगेगा ठीक है भी बुलाइए आर्टिस्ट का नाम बुलाइए गाना प्ले करें पसंद करने
Yeah.
ਮਾਣ ਨਾਲ ਬੰਨੇ ਹੋਇਆ ਡੂੰਗੇ ਬੰਦਿਆਂ
7 जे होना रोम मोचे ਦੇਖ ਕੇ ਸਾਡਾ ਸਾਰਿਆਂ ਦਾ ਸਿਰ ਤੁਹਾਡੇ ਅੱਗੇ ਝੁਕਦਾ।
ਛਲਾਂਗਾ ਮਾਰਦੀ ਜਿਹੜੇ ਨੌਜਵਾਨਾਂ ਲਈ ਆ ਕਿਉਂਕਿ ਇਸ ਫਿਲਮ ਦੇ ਵਿੱਚ ਮੈਂ ਦਾਜ ਦਾ ਲਾਲਚੀ ਹਾਂ ਮੈਂ ਮੰਨਦਾ ਤੁਸੀਂ ਸਾਡੀ ਨੌਜਵਾਨ ਪੀੜ੍ਹੀ ਮੁੰਡੇ ਕੁੜੀਆਂ ਨੇ ਪ੍ਰਣ ਕਰਨਾ ਕਿ ਅਸੀਂ ਜਦੋਂ ਵੀ ਵਿਆਹ ਕਰਾਵਾਂਗੇ ਬਿਨਾਂ ਦਾਜ ਦੇ ਕਰਾਵਾਂਗੇ ਫਿਲਮ 28 ਸਪਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਵਾਈਟਲ ਪ੍ਰੋਡਕਸ਼ਨ ਵੱਲੋਂ ਔਰ ਜਿਸ ਦੇ ਮੁੱਖ ਸਿਤਾਰੇ ਸਾਡਾ ਛੋਟਾ ਵੀਰ ਬਿਨੂ ਢਿੱਲੋਂ ਸਭ ਤੋਂ ਪਹਿਲਾਂ ਤਾਂ ਸਰਸਵਤੀ ਗਰੁੱਪ ਆਫ ਕਾਲਜ ਸ਼ਰਾਰਤੀ ਨਹੀਂ ਹੁੰਦਾ ਉਹਦਾ ਬਹੁਤ ਘੱਟ ਕੁਛ ਬਣਦਾ ਜਿਹੜਾ ਸ਼ਰਾਰਤੀ ਹੁੰਦਾ ਸਾਰੇ ਪਾਸੇ ਮੇਰਾ ਜੀ ਕਰਦਾ ਰਿਵਰਸ ਮਾਰਕ ਮੈਂ ਹੀ ਖੜਾ ਹੁੰਦਾ ਤੀਜੀ ਫਿਲਮ ਹੈ ਆਪਣੇ ਉਹ ਮੋਟੂ ਦੇ ਭਾਈ ਨੇ ਬਣਾਈ ਹੈ ਸਮੀਪ ਕੰਗ ਸਾਹਿਬ ਨੇ ਤੁਹਾਡੇ ਸਾਰਿਆਂ ਦਾ ਛੇਤਰ ਹੈ ਸਮੀਪ ਕੰਗ ਸਾਹਿਬ ਮੈਂ ਕਹਿੰਦਾ ਚੁੱਪ ਕਰਕੇ ਸੁਣ ਲਓ ਨਹੀਂ ਤੁਹਾਨੂੰ ਪਤਾ ਬੜਾ ਕੱਬਾ ਸਮਾਜ ਇਹ ਸਾਡੀ ਤੀਜੀ ਫਿਲਮ ਹੈ ਪਹਿਲੀ ਅਸੀਂ ਕੀਤੀ ਸੀ ਅੰਗਰੇਜ਼ ਮੈਂ ਤੇ ਐਮੀ ਵੀਰ ਦੀ ਸੀਗੀ ਉਹਦੇ ਵਿੱਚ ਦੂਜੀ ਸੀਗੀ ਸਾਡੀ ਬੰਬੂ ਘਾਟ ਤੀਜੀ ਫਿਲਮ ਹੈ ਗੱਡੀ ਜਾਂਦੀ ਹੈ ਛਲਾਂਗਾ ਮਾਰਦੀ ਇਹ ਤੂੰ ਉੱਥੇ ਜਾ ਕੇ ਟਾਈਮ ਨੂੰ ਪਹਿਲੀ ਵਾਰੀ ਆਇਆ ਇਸ ਕਾਲਜ ਦੇ ਵਿੱਚ ਥੋੜਾ ਜੋਸ਼ ਦੇਖ ਕੇ ਸੱਚੀ ਕਹਿਣਾ ਤੁਹਾਨੂੰ ਸਲਿਊਟ ਹੈ ਜਿੱਥੇ ਵੀ ਅਸੀਂ ਕੋਈ ਕਲਾਕਾਰ ਕੋਈ ਸਿੰਗਰ ਕੋਈ ਐਕਟਰ ਉਹ ਆਪਦੇ ਆਪ ਨਹੀਂ ਬਣ ਜਾਂਦਾ ਤੁਹਾਡੀਆਂ ਤਾੜੀਆਂ ਨਾਲ ਤੁਹਾਡਾ ਕੀਮਤੀ ਵਕਤ ਜਿਹੜਾ ਤੁਸੀਂ ਪੈਸੇ ਖਰਚ ਕੇ ਸਾਨੂੰ ਦੇਖ ਕੇ ਆਉਂਦੇ ਹੋ ਤਾੜੀਆਂ ਮਾਰਦੇ ਹੋ ਸੋਸ਼ਲ ਮੀਡੀਆ ਤੇ ਸ਼ੇਅਰ ਕਰਦੇ ਹੋ ਵਰਡ ਆਫ ਮਾਊਥ ਸਪਰੈਡ ਕਰਦੇ ਹੋ ਉਹਦੇ ਕਰਕੇ ਸੱਚੇ ਦਿਲੋਂ ਦੁਬਾਵਾਂ ਰੱਬ ਤੁਹਾਡੀ Thank you.
Thank you.
ਮਿਹਨਤ ਕਰਨ ਵਾਲਾ ਚਾਹੀਦਾ ਜਿਹੜੇ ਵੇਲੇ ਤੁਸੀਂ ਆਉਣਾ ਆਪਾਂ ਨਾਲ ਦੀ ਨਾਲ ਕਿਹੜਾ ਹੀ ਧਰ ਲੈਣੇ ਜੀ ਆਪਾਂ ਨੂੰ ਕਿੰਨਾ ਕੁ ਬਣਿਆ ਅੱਜ ਤਾਂ ਇੱਜ਼ਤ ਹੀ ਬਣੀ ਹੈ ਜੀ ਉਹ ਤੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਨੂੰ ਤਾਂ ਜੋ MBA ਕਹਿੰਦੀ ਹੈ ਮੈਂ ਤਾਂ ਉਹੀ ਕਰ ਰਿਹਾ ਡੈਡੀ ਮੈਨੂੰ ਜੋ ਮਰਜ਼ੀ ਕਰਾ ਲਈ ਬਸ MBA ਨਾ ਕਰਾਈ ਤੇਰੇ ਪਿਓ ਨੇ ਤੈਨੂੰ ਪਾਲ ਪੋਸ ਕੇ ਵੱਡਾ ਇਸ਼ਕ ਕਰਨ ਲਈ ਨਹੀਂ ਕੀਤਾ ਦਾਜ ਲਈ ਕੀਤਾ ਜਿੱਥੇ ਦਾਰੂ ਦੇ ਟਰੰਮ ਖਾਲੀ ਹੋਣਗੇ ਉਹ ਜੱਟਾਂ ਦੇ ਵਿਆਹ ਤੇਰੇ ਸਕੂਟਰ ਤੇ ਨਹੀਂ ਆਵਾਂਗੇ ਆਪਣੀ MBA ਦਾ ਕੋਈ ਨਵਾਂ ਚੈਪਟਰ ਖੋਲ ਕੇ ਦੇਖ ਕੀ ਕਰਨਾ ਲਾਂਤਾਂ ਪਾਉਂਦਾ ਤੁਹਾਡੇ ਤੇ ਉੱਪਰ ਤੇ ਭੂਆ ਘਰੇ ਆ ਰਹੇ ਨੇ ਗੱਡੀ ਦੇਖਣ ਤੁਹਾਡੀ ਭੈਣ ਸਾਡੀ ਨਹੀਂ ਤੁਹਾਡੀ ਭੈਣ ਨੂੰ ਨਾਲ ਲੈ ਕੇ ਆ ਰਹੇ ਨੇ ਗੱਡੀ ਕਿੱਥੇ ਗੁਆਂਢੀ ਲੈ ਗਏ ਗੁਆਂਢੀਆਂ ਨੂੰ ਫੋਨ ਕਰੋ ਫਿਰ ਦੋ ਮੁੰਡਿਆਂ ਦਾ ਫੁੱਫੜ ਆਇਆ ਗੁਆਂਢੀ ਵੀ ਜੀ ਆਪਣੇ ਫੁੱਫੜ ਨੂੰ ਘੁਮਾਉਣ ਗਏ ਕੋਈ ਤਾਂ ਚੰਗਾ ਤਾਂ ਮੈਂ ਗੁਆਂਢੀਆਂ ਦਾ ਫੁੱਫੜ ਹੁੰਦਾ ਘੱਟੋ ਘੱਟ ਅੱਜ ਨਵੀਂ ਗੱਡੀ ਦਾ ਝੂਟਾ ਤਾਂ ਲੈਂਦਾ ਕਾਲਜ ਵੱਲੋਂ ਵੈਲਕਮ ਕਰਦੀ ਹੈ ਸੋ ਸਰ ਆਜੋ ਜੀ ਸਲਵਾ ਜੀ ਆਜੋ ਸੋ ਹੋਟਿੰਗ ਹੋਣੀ ਚਾਹੀਦੀ ਹੈ ਕਿਉਂਕਿ ਭਾਜੀ ਉਹਨਾਂ ਨੂੰ ਆਪਾਂ ਆਨਰ ਕਰ ਰਹੇ ਹਾਂ ਕਾਲਜ ਦੇ ਵੱਲੋਂ ਆਪਣੇ ਕਾਲਜ ਦੇ ਨਾਂ ਦਾ ਜ਼ੋਰਦਾਰ ਹੋਟਿੰਗ ਆਜੀ
ਵਧੀਆ ਕਾਲਜਾਂ 'ਚ ਪ੍ਰਮੋਸ਼ਨ ਮਿਲੀ ਹੈ, ਤੁਸੀਂ ਬਹੁਤ ਖੁਸ਼ਕਿਸਮਤ ਹੋ ਕਿ ਤੁਹਾਨੂੰ ਫੁੱਲ ਮਿਲੇ ਨੇ। ਹੁਣ ਇੱਕ ਡਾਂਸ ਹੋ ਜਾਏ ਸੋ ਮੈਂ ਚਾਹੁੰਦਾ ਵੀ ਸਟੇਜ ਇੱਕ ਵਾਰੀ ਖਾਲੀ ਕਰ ਦਈਏ ਕਿਉਂਕਿ ਥੋੜ੍ਹਾ ਮਾਹੌਲ ਨੂੰ ਆਪਾਂ ਸੰਚਲਨ ਬਣਾਈਏ। ਅੱਜ ਪਹਿਲੀ ਕਤਾਰ ਦੇ ਵਿੱਚ ਹੀਰੋਇਨਾਂ ਦੀ, ਪਰ ਜਦੋਂ ਅੱਜ ਇੱਥੇ ਆ ਕੇ ਦੇਖਿਆ ਹੁਣ ਉਹਨਾਂ ਨੂੰ ਕਹਿਣ ਨੂੰ ਜੀ ਕਰਦਾ ਗੰਦੀ ਲਾਲ ਦਾ ਮਜ਼ਾ ਦੱਸੋ। ਉਹ ਸਾਡੀ ਹੀਰੋਇਨ ਜੈਸਮੀਨ ਬਾਜਵਾ ਜਿਹਨਾਂ ਨੂੰ ਤੁਸੀਂ ਰੱਜ ਮੈਂ ਪਿਆਰ ਦਿੱਤਾ ਤੇ ਮੇਰਾ ਮੁੰਡਾ ਉਹਦਾ ਪਤੀ ਐਡਵੋਕੇਟ ਲੋਰੇ ਕਾਲਾ ਕੋਟ ਮਿੱਠਿਆਂ ਨਾਲ ਧੋ ਕੇ ਪਾਇਆ। ਮਿੰਟ ਲਈ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਣੇ ਪਿਆਰੇ ਪਿਆਰੇ ਫੈਨਸ ਦਾ ਧੰਨਵਾਦ ਕਰਨ ਔਰ ਫਿਲਮ ਬਾਰੇ ਦੋ ਸ਼ਬਦ ਪੁੱਛਾਂ। ਦੱਸਦਾ ਕਿਉਂ, ਕਹਿੰਦੇ ਉੱਥੇ ਦੇ ਸਟੂਡੈਂਟਸ ਹੋਸਟਲ ਕੇ ਮਾਨੇ ਜਾਤੇ ਡੋਨ ਜੋ ਅਮਨ ਭਾਈ ਡਾਂਟ ਕਾ ਬੁਰਾ ਨਾ ਮਾਨੇ ਯਾ ਕਿਸੀ ਕੇ ਨਹੀਂ ਤੋ ਸਿਸਟਮ ਰਾਮ ਰਾਮ ਸਾਰਿਆਂ ਨੇ ਬਾਏ ਬਾਏ। ਆਜ ਕੀ ਪਾਰਟੀ ਹੋ ਚੁੱਕੀ ਹੈ ਖਤਮ, ਤੋ ਸਭ ਮਤਲਬ ਕਲੋਜ਼ ਹੋ ਗਿਆ ਜੀ, ਪਿੱਛੇ ਦੇਖ ਸਕਤੇ ਆਪ ਤੋ ਅਬ ਹੋਸਟਲ ਮੇ ਜਾ ਰਹੇ ਹੈ ਉਸਕੋ ਗਾਈਸ। ਅਰਵਿੰਦ ਭਾਈ ਕੁਛ ਕਹਿਣਾ ਚਾਹੇਂਗੇ ਆਪ? ਬਹੁਤ ਮਜ਼ਾ ਆਇਆ ਭਾਈ, ਬਹੁਤ ਮਜ਼ਾ ਆਇਆ। ਕੌਣ ਥਾ ਯੇ ਪਤਾ ਨਹੀਂ, ਬਸ ਅੱਛਾ ਲਗਾ। ਮੁਝੇ ਪਤਾ ਨਹੀਂ ਥਾ, ਮੁਝੇ ਬਸ ਲਾਸਟ ਜੋ ਨਹੀਂ ਆਏ ਥੇ ਵੋ ਤੀਨ ਲੋਗ ਉਨਕਾ ਪਤਾ ਹੈ ਬਸ, ਬਾਕੀ ਕਿਸੇ ਗਾਣੇ ਗਾਣੇ ਸੁਣੇ ਹੋਗੇ ਪਰ ਜਾਣਤਾ ਨਹੀਂ ਐਸੇ। ਮੈਨੂੰ ਫੋਟੋ ਖਿੱਚ ਲਈ ਉਨਕੇ ਸਾਥ ਗਾਈਸ, ਤਾਂ ਇਸੀ ਕੇ ਸਾਥ ਆਜ ਕੇ ਵਲੌਗ ਕਰਤੇ ਹੈਂ। ਅਗਰ ਵਲੌਗ ਅੱਛਾ ਲੱਗਾ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਸੇ ਕਰ ਦੇਣਾ। ਥੈਂਕ ਯੂ ਫੋਰ ਵਾਚਿੰਗ, ਬਾਏ।